सो 10 मार्च के कुछ ही घंटिया का समा रह गया है तो कुछ घंटिया साढ़े सारे के सामने आ जाएगा कि पंजाब की अहदेदारी किस को जानी लगातार असं लोगों से विचरते हैं लोगों गलबात भी करते हैं तो जानते हैं लोगों के विचार कि लोग की चाहते हैं सरकार को लैके अपने विधायकों लैके अपने हल्के के विधायकों लैके असी वोटों तो पहला भी लोगों से विचरते रहे लोगों गलबात करते हैं कि लोग की चाहते हैं लोगों के की विचार ने तुहाडे तक तो सरकारी दरबार तक पहुँचाते रहे जे असी वोटों तो 20 फरवरी तो पहला की गल कर लिए फिर 20 फरवरी वाले दिन भी तुहानू लगातार लोगों गलबात करते होंगे रहे हालांकि असी वोटों वाले दिन या इलैक्शन वाले दिन किसी नहीं पूछा कि तुम किस वोट पा जा रहे हो लेकिन लोगों ने इस बार खुल के इस गल साफ सुथरे करते हुए दसिया कि असी किस कैंडीडेट को चाहते हैं अपने हल्के किस सीएम अपने पंजाब की अहदेदारी देना चाहते हैं सो लगातार लोगों विचरते विचरते एग्जिट पोल भी जब सामने आया एग्जिट पोल के जो हुण पंजाब की अहदेदारी सामभी गई है या एग्जिट पोल के थ्रू जो साढ़े सारे को फैसला आया इस दौरान आम आदमी पार्टी की सरकार बनाई गई है एग्जिट पोल के अनुसार हालांकि इस एग्जिट पोल में अगर आप विपक्षी दल की गल करिए ज़्यादा मान नहीं रहे उन्होंने कहा कि असी ईवीएम मशीन के फैसले को ही आखर च मन्नांगे हुण यह भी गल सही है क्योंकि एग्जिट पोल एक अंदाजा हुंदा जब लोगों ने गलबात करते हैं या लोगों के विचार जानते हैं कि लोग की कह रहे हैं एग्जिट पोल को लैके या फिर रिजल्ट को लैके क्योंकि 10 मार्च जो दिन मिथ्या गया सीगा कि जिस तरीक नू साडे इलैक्शन का नतीजा आएगा उन्होंने नतीजे को देखते हुए एक अंदाजम बनाया जाता है कि जनता कि सरकार अपने सूबे लैके आएगी सो यह एक एग्जिट पोल जो बनया एग्जिट पोल के अकॉर्डिंगली आम आदमी पार्टी सरकार बनाएगी लेकिन सुखबीर सिंह बादल ने ना उन्होंने जब बयान आया उन्होंने कहा कि असं एग्जिट पोल को नकारते हैं एग्जिट पोल को नहीं मानते उन्होंने इस गल को तवज्जो देते हुए कहा कि असी ईवीएम मशीन का जो कि 10 मार्च को फैसला आएगा डेफिनेटली फैसला उही मन्ने जाएगा जो 10 तरीक को आएगा लेकिन जो जनता की राय है ज़्यादातर जब जनता ने गलबात की तो जनता ने यह कहा कि असी हर एक पार्टी को टाइम दे के देखिए हर एक पार्टी का साथ दिता तो इस बार असी किसी नवी पार्टी को चाहते हैं इस बार असं चाहते हैं कि कोई नवी पार्टी आए या नवी सरकार आए जी साडे सूबे की साडे हल्के की साडे शहर की साडे सारे का विकास कर सके हालांकि जे केजरीवाल की गल करी तो उन्होंने भी कंधा कंधा के पोस्टर लगा के यही लिखा कि एक मौका केजरीवाल नू यानी कि उन्होंने कहा कि यह 5 साल सानू दे के देखो जे तुहानू साडा कार्यकाल वधिया नहीं लगा तो तुसी अगले 5 साल अपनी सरकार बदल सकते हो उन्होंने सिर्फ 5 साल मंगे ने तो इस गल नू शायद किते ना किते आम लोग जिहड़े ओह तवज्जो दे के इस गल नू कह रहे ने कि अगर असी हर एक पार्टी नू टाइम दिता है हर एक पार्टी नू समा दिता है जिमें कि कांग्रेस की गल कर लिए अकाली की गल कर लिए बसपा की गल कर लिए बीजेपी की गल कर लिए किसान आंदोलन की पार्टियां भी आई ने सो उन्होंने कहा कि असं हर एक पार्टी को समा दिता है हर एक पार्टी ने 5 तो 10 साल 15 साल साढ़े तो लाए ने लेकिन शायद कितना कितने आम जनता की जो गल कर लिए संतुष्ट नहीं है सरकार तो इसलिए एग्जिट पोल की जो गल मनी तो एग्जिट पोल के अकॉर्डिंगली आम आदमी पार्टी सरकार जो साढ़े सामने आई है या लोगों की राय भी असं लोगों ने जाने तुम साडा शो देख दो साडा सीएम कॉर्नर लगातार लोगों ने गलबात करते हैं लोगों के विचार जानते हैं इसलिए असं गलबात करते हैं कि लोगों का इस बार की कहना है लोग की चाहते हैं सरकार लैके या साढ़े सीएम लैके क्योंकि इस बार जो इलैक्शन की गल हुई तो इलैक्शन तो पहला भी लोगों ने शरेआम दस्या कि वह किस तरीके चाहते हैं कि असी कि साढ़े हल्के का हाल ये है लोगों ने शरेआम गल्लां कीतियां कि साढ़े देखो जी एरिए का आह हाल है जो साढ़े एरिए दे विच आ सुधार होया साढ़े आह विधायक ने काम कराया लोग इस बार साफ ने तो लोग इस बार साफ सुथरी सरकार ही लैके आउणगे क्योंकि जे पहला समय की गल करिए पहला समय दे विच की हुंदा सीगा कि शराब दियां वोटां ते वोटां विकदियां सीगियां या छोटे मोटे नोटां ते वोटां विकदियां सीगियां लेकिन इस बार इदां नहीं होया बहुत घट देखण नूं मिलिया हालांकि खबरां सामने आई हैं कि पेटियां फड़ियां गईयां ने शराब दियां या नशे करके लेकिन इस बार मामला थोड़ा वधिया तरीके निपटाया गया लोगों ने एक समझदारी सूझबूझ वोट पाई है जो असं भी लोगों गलबात करते जो उन्होंने विचार सामने आते हैं तो एक फैसला यही सामने आता कि लोगों ने इस बार बड़ा सोच समझ के वोट पाई है जिन्होंने तो दसिया कि हाँ जी असं फाइनली इस कैंडीडेट को या यह सीएम चाहते हैं जिन्होंने नहीं भी दसिया लेकिन उन्होंने गलबात तो यह साबित हों कि बड़ी सोच समझ के वोट पा के आए थे इस बार यंगस्टर भी काफ़ी वध्या लेकिन अगर 117 सीटा की गल करिए मजोरिटी लैवल देखना थोड़ा औखा है क्योंकि जो फैसला होना वो ईवीएम मशीन का
ਦਾ ਆਖਰਕਾਰ ਹੋਣਾ 10 ਤਰੀਕ ਨੂੰ ਹੈ ਲੇਕਿਨ ਅਸੀਂ ਐਗਜ਼ਿਟ ਪੋਲ ਦੀ ਗੱਲ ਲੈ ਕੇ ਚੱਲਦੇ ਹਾਂ ਲੋਕਾਂ ਦੇ ਆਧਾਰੇ ਦੀ ਗੱਲ ਲੈ ਕੇ ਚੱਲਦੇ ਹਾਂ ਕਿਉਂਕਿ ਇਸ ਵਾਰ ਗੱਠਜੋੜ ਵੀ ਕਾਫੀ ਹੋਏ ਗੱਠਜੋੜ ਦੀ ਜੇ ਗੱਲ ਕਰੀਏ ਤਾਂ ਬੀਜੇਪੀ ਦੇ ਨਾਲ ਅਕਾਲੀ ਦਲ ਦਾ ਗੱਠਜੋੜ ਟੁੱਟ ਕੇ ਇਸ ਵਾਰ ਬਸਪਾ ਦੇ ਨਾਲ ਹੋਇਆ ਕਿਉਂਕਿ ਬਸਪਾ ਇੱਕ ਕਮਿਊਨਿਟੀ ਨੂੰ ਲੈ ਕੇ ਇਕੱਠਾ ਵੀ ਚੱਲਦੀ ਹੈ ਤੇ ਅਕਾਲੀ ਦਲ ਦੇ ਬਸਪੇ ਨੂੰ ਲੈ ਕੇ ਚੱਲਣਾ ਕੋਸ਼ਿਸ਼ ਕੀਤਾ ਤਾਂ ਕਿ ਉਹਨਾਂ ਨੂੰ ਸ਼ਾਇਦ ਲੱਗਾ ਕਿ ਹਾਂ ਕਿਉਂਕਿ ਬੀਜੇਪੀ ਦੀ ਜੇ ਗੱਲ ਕਰੀਏ ਬੀਜੇਪੀ ਨੂੰ ਨਕਾਰ ਦਿੱਤਾ ਗਿਆ ਕਿਸਾਨ ਅੰਦੋਲਨ ਕਰਕੇ ਤੇ ਇਸ ਵਾਰ ਜੇ ਐਗਜ਼ਿਟ ਪੋਲ ਦੀ ਗੱਲ ਕਰੀਏ ਜਾਂ ਲੋਕਾਂ ਦੀ ਰਾਏ ਦੀ ਗੱਲ ਕਰੀਏ ਜੋ ਲੋਕਾਂ ਦੀ ਰਾਏ ਸਾਡੇ ਸਾਹਮਣੇ ਆਈ ਕਿਸਾਨੀ ਅੰਦੋਲਨ ਦੇ ਕਰਕੇ ਕਿਤੇ ਨਾ ਕਿਤੇ ਬੀਜੇਪੀ ਨੂੰ ਲੋਕਾਂ ਨੇ ਪਰੇ ਕਰ ਦਿੱਤਾ ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਕਿਸਾਨਾਂ ਨੂੰ ਜਾਂ ਪੰਜਾਬ ਨੂੰ ਜਾਂ ਖੇਤੀਬਾੜੀ ਨੂੰ ਉਸ ਤਰੀਕੇ ਦਾ ਹੱਕ ਨਹੀਂ ਦਿੱਤਾ ਗਿਆ ਬੀਜੇਪੀ ਨੇ ਇਸ ਕਰਕੇ ਸ਼ਾਇਦ ਕਿਤੇ ਨਾ ਕਿਤੇ ਲੋਕਾਂ ਦੇ ਦਿਲ 'ਚੋਂ ਬੀਜੇਪੀ ਛਾਪ ਕਿਤੇ ਨਾ ਕਿਤੇ ਘੱਟ ਹੈ ਲੇਕਿਨ ਬੀਜੇਪੀ ਹੁਣ ਜੋ ਦਾਅਵਾ ਕਰ ਰਹੀ ਹੈ ਜਾਂ ਇਲੈਕਸ਼ਨ ਦੌਰ ਦੀ ਜੇ ਆਪਾਂ ਗੱਲ ਕਰ ਲਈਏ ਜੇ ਆਪਾਂ ਐਡਵਰਟੀਜ਼ਮੈਂਟ ਵੀ ਦੇਖ ਰਹੇ ਹਾਂ ਕੰਧਾਂ ਦੇ ਪੋਸਟਰ ਦੇਖ ਰਹੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਨਵਾਂ ਪੰਜਾਬ ਸਿਰਜਾਂਗੇ ਨਸ਼ੇ ਨੂੰ ਲੈ ਕੇ ਤੇ ਐਜੂਕੇਸ਼ਨ ਨੂੰ ਲੈ ਕੇ ਹਰ ਇੱਕ ਸਰਕਾਰ ਨੇ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਅਹੁਦਾ ਰੱਖਿਆ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਦਾਅਵਾ ਦਿੱਤਾ ਕਿ ਅਸੀਂ ਹਰ ਹਾਲ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਜੇ ਕੁਝ ਦਿਨ ਪਹਿਲਾਂ ਦੀ ਗੱਲ ਕਰੀ ਤਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕਸਮ ਖਾਧੀ ਸੀ ਇਸ ਗੱਲ ਨੂੰ ਹਰ ਕੋਈ ਬੰਦਾ ਦੁਹਰਾ ਵੀ ਰਿਹਾ ਕਿ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਇਹ ਕਸਮ ਖਾਧੀ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਕੀ ਕੈਪਟਨ ਸਾਹਿਬ ਕੀ ਕਾਂਗਰਸ ਸਰਕਾਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰੇਗੀ ਲੇਕਿਨ ਉਹ ਗੱਲ ਕਿਤੇ ਨਾ ਕਿਤੇ ਲੋਕਾਂ ਨੂੰ ਦਿਖੀ ਨਹੀਂ ਹਾਲਾਂਕਿ ਕਾਂਗਰਸ ਸਰਕਾਰ ਨੇ ਜਾਂ ਕੈਪਟਨ ਸਰਕਾਰ ਨੇ ਵੱਡੇ ਵੱਡੇ ਬੋਰਡ ਵੀ ਲਗਾਏ ਗਏ ਕਿ ਇੰਨੇ ਗੈਂਗਸਟਰ ਫੜੇ ਗਏ ਜਾਂ ਇੰਨਾ ਨਸ਼ਾ ਖਤਮ ਕੀਤਾ ਗਿਆ ਲੇਕਿਨ ਨਕਾਰਦੇ ਹੋਏ ਕਾਂਗਰਸ ਸਰਕਾਰ ਨੇ ਆਪ ਹੀ ਉਹਨਾਂ ਨੂੰ ਪਰਾ ਕਰ ਦਿੱਤਾ ਅਤੇ ਕਾਂਗਰਸ ਸਰਕਾਰ ਦੇ ਜੋ 111 ਦਿਨ ਦੀ ਜੇ ਆਪਾਂ ਗੱਲ ਕਰੀਏ ਚੰਨੀ ਸਰਕਾਰ ਦੀ ਉਹਨਾਂ ਨੇ ਆ ਕੇ ਜੇ ਹੁਣ ਜੇ ਚੰਨੀ ਸਰਕਾਰ ਦੀ ਗੱਲ ਕਰੀ ਤਾਂ ਲੋਕ ਚੰਨੀ ਸਰਕਾਰ ਦੇ ਕਿਤੇ ਨਾ ਕਿਤੇ ਫੇਵਰ 'ਚ ਨੇ ਉਹਨਾਂ ਨੇ ਕਿਹਾ ਕਿ 111 ਦਿਨਾਂ ਦੇ ਵਿੱਚ ਕਿਉਂਕਿ ਚੰਨੀ ਸਰਕਾਰ ਜੇ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀ ਤਾਂ ਉਹ ਆਮ ਜਨਤਾ ਦੇ ਵਿੱਚ ਕਾਫੀ ਵਿਛੜੇ ਨੇ ਅਤੇ ਆਮ ਜਨਤਾ ਦੇ ਨਾਲ ਆਮ ਜਨਤਾ ਦੀ ਫੇਵਰ ਕਰਨਾ ਜਾਂ ਆਮ ਜਨਤਾ ਨੂੰ ਆਪਣੇ ਨਾਲ ਲਿਆਉਣਾ ਕਿਉਂਕਿ ਉਹਨਾਂ ਦੀ ਜਨਤਾ ਦੀ ਵੋਟਾਂ ਵੀ ਸਾਨੂੰ ਚਾਹੀਦੀਆਂ ਨੇ ਸੋ ਚਰਨਜੀਤ ਸਿੰਘ ਚੰਨੀ ਨੇ ਵੀ ਕਾਫੀ ਉਹਨਾਂ 111 ਦਿਨਾਂ ਦੇ ਵਿੱਚ ਕਾਫੀ ਜ਼ੋਰ ਲਾਇਆ ਤਾਂ ਕਿ ਲੋਕਾਂ ਦਾ ਕਾਂਗਰਸ 'ਤੇ ਜੋ ਵਿਸ਼ਵਾਸ ਹੈ ਉਹ ਬਣਿਆ ਰਹੇ ਲੇਕਿਨ ਐਗਜ਼ਿਟ ਪੋਲ ਜਾਂ ਆਮ ਲੋਕਾਂ ਦੀ ਗੱਲ ਕਰੀ ਜਾਂ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਇਹੀ ਕਿਹਾ ਕਿ ਅਸੀਂ ਇਸ ਵਾਰ ਕਿਸੇ ਨਵੀਂ ਪਾਰਟੀ ਨੂੰ ਲਿਆਉਣਾ ਚਾਹੁੰਦੇ ਨੇ ਮੈਜੋਰਟੀ ਦੀ ਜੇ ਆਪਾਂ ਗੱਲ ਕਰ ਰਹੇ ਹਾਂ ਲੋਕਾਂ ਦੀ ਅਤੇ ਹਾਲਾਂਕਿ EVM ਮਸ਼ੀਨ ਦਾ ਫੈਸਲਾ ਹਾਲੇ ਸਾਡੇ ਕੋਲ ਬਾਕੀ ਹੈ ਕੁਝ ਘੰਟਿਆਂ ਦੇ ਵਿੱਚ ਉਹ ਫੈਸਲਾ ਆ ਜਾਏਗਾ ਕੁਝ ਘੰਟਿਆਂ ਦੇ ਵਿੱਚ ਹੀ EVM ਮਸ਼ੀਨ ਦੇ ਵਿੱਚ ਜੋ ਇੱਕ ਕਿਸਮਤ ਕੈਦ ਹੋਈ ਪਈ ਹੈ ਹਰ ਇੱਕ ਵਿਧਾਇਕ ਦੀ ਹਰ ਇੱਕ ਪਾਰਟੀ ਦੀ ਹਰ ਇੱਕ ਸਰਕਾਰ ਦੀ ਉਹ ਕੁਝ ਘੰਟਿਆਂ ਦੇ ਵਿੱਚ ਸਾਡੇ ਸਾਹਮਣੇ ਆ ਜਾਏਗਾ ਕਿ ਕਿਹੜੀ ਸਰਕਾਰ ਸਾਡੀ ਪੰਜਾਬ ਦੀ ਅਹੁਦੇਦਾਰੀ ਲੈ ਕੇ ਆਉਂਦੀ ਤੁਸੀਂ ਵੀ ਅਗਰ ਕੋਈ ਚਾਹੁੰਦੇ ਹੋ ਤੁਹਾਡੇ ਆਪਣੇ ਵਿਚਾਰ ਦੇ ਤੁਹਾਡੀ ਸੋਚਣੀ ਹੈ ਅਲੱਗ ਤੁਸੀਂ ਕਿਸ ਤਰੀਕੇ ਨਾਲ ਸੋਚ ਕੇ ਵੋਟ ਪਾਈਏ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਕਰੋ ਆਪਣੇ ਆਪਣੇ ਕਮੈਂਟ ਨਾਲ ਜ਼ਰੂਰ ਪਾਈ ਜਾਓ ਤਾਂ ਕਿ ਅਸੀਂ ਲੋਕ ਵੀ ਜਾਣੂ ਹੋ ਸਕੀਏ ਅਸੀਂ ਲੋਕ ਵੀ ਤੁਹਾਡੀ ਸੁਜੈਸ਼ਨ ਨੂੰ ਲੋਕਾਂ ਤੱਕ ਅਤੇ ਸਰਕਾਰੀ ਦਰਬਾਰ ਤੱਕ ਪਹੁੰਚਾਉਂਦੇ ਰਹਾਂਗੇ ਦਾ TVN ਰਾਏ ਇਨੀਸ਼ੀਏਟਿਵ ਇਹ ਸ਼ੁਰੂ ਤੋਂ ਕਰਦਾ ਹੈ ਕਿ ਲੋਕਾਂ ਦੇ ਵਿਚਾਰ ਆਮ ਲੋਕਾਂ ਦੇ ਵਿਚਾਰ ਆਮ ਲੋਕ ਕੀ ਕਹਿੰਦੇ ਨੇ ਆਮ ਲੋਕ ਕੀ ਜਾਣਦੇ ਨੇ ਵੋਟਾਂ ਨੂੰ ਲੈ ਕੇ ਉਹਨਾਂ ਦੇ ਨਤੀਜੇ ਨੂੰ ਲੈ ਕੇ ਕੀ ਲੈਣਾ ਜੇ ਅਸੀਂ ਵੋਟਾਂ ਤੋਂ ਬਾਅਦ ਦੀ ਵੀ ਗੱਲ ਕਰੀਏ ਵੋਟਾਂ ਤੋਂ ਬਾਅਦ ਵੀ ਗੱਲ ਕਰਦੇ ਰਹੇ ਹੁਣ ਵੀ ਤੁਸੀਂ ਲਗਾਤਾਰ ਸਾਡੇ ਸ਼ੋਅ ਨੂੰ ਬਹੁਤ ਪਿਆਰ ਦੇ ਰਹੇ ਹੋ ਸਾਡਾ CM ਕੌਣ ਜੋ ਕਿ ਦਾ TVN ਰਾਏ 'ਤੇ ਲਗਾਤਾਰ ਅਸੀਂ ਤੁਹਾਨੂੰ ਹਰ ਇੱਕ ਰਿਵਿਊ ਦੇ ਰਹੇ ਹਾਂ ਲੋਕਾਂ ਦਾ ਲੋਕ ਕੀ ਚਾਹੁੰਦੇ ਨੇ ਅਸੀਂ ਜਲੰਧਰ ਸ਼ਹਿਰ ਕੀ ਪੂਰੇ ਪੰਜਾਬ ਦੇ ਵਿੱਚ ਅਲੱਗ ਅਲੱਗ ਏਰੀਏ ਵਿੱਚ ਘੁੰਮ ਕੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਕਿ ਜਾਣ ਸਕੀਏ ਕਿ ਲੋਕ ਕੀ ਚਾਹੁੰਦੇ ਨੇ ਸੋ ਇਹ ਜੋ ਫੈਸਲਾ ਤਾਂ ਕਿ ਸਾਡੇ ਲੋਕ ਇਹ ਸੋਚ ਸਕਣ ਅਸੀਂ ਲੋਕ ਇਹ ਵਧੀਆ ਤਰੀਕੇ ਨਾਲ ਸੁਚੱਜੇ ਤਰੀਕੇ ਨਾਲ ਸੋਚ ਸਕੀਏ ਕਿ ਅਸੀਂ ਆਪਣੀ ਵੋਟ ਦਾ ਕਿਸ ਤਰੀਕੇ ਨਾਲ ਇਸਤੇਮਾਲ ਕਰਨਾ ਸੀ ਅਤੇ ਉਸ ਇਸਤੇਮਾਲ ਨੂੰ ਲੈ ਕੇ ਅਸੀਂ ਲਗਾਤਾਰ ਆਪਣੀਆਂ ਵੋਟਾਂ ਪਾਈਆਂ ਹਾਲਾਂਕਿ 65% ਇਸ ਵਾਰ ਵੋਟਿੰਗ ਹੋਈ ਹੈ 2022 ਦੀ ਗੱਲ ਕਰੀ ਤਾਂ 2017 ਦੀ ਗੱਲ ਕਰੀ ਤਾਂ 77% ਵੋਟਿੰਗ 2017 ਦੇ ਵਿੱਚ ਹੋਈ ਸੀ ਤਾਂ 2022 ਦੇ ਵਿੱਚ ਹਾਲਾਂਕਿ ਵੋਟਿੰਗ ਥੋੜ੍ਹੀ ਘਟੀ ਹੈ 65% ਵੋਟਿੰਗ ਹੋਈ ਹੈ ਲੇਕਿਨ ਇਸ ਵਾਰ ਯੰਗਸਟਰ ਜਿਹੜੇ ਨੇ ਬੜੇ ਹੁੰਮ ਹੁਮਾ ਕੇ ਆਏ ਨੇ ਜੇ ਚੁਣਾਵੀ ਦਿਨ ਦੀ ਗੱਲ ਕਰ ਲਈਏ ਇਲੈਕਸ਼ਨ ਡੇ ਦੀ ਗੱਲ ਕਰ ਲਈਏ ਉਸ ਦਿਨ ਜਦੋਂ ਅਸੀਂ ਜਾ ਕੇ ਦੇਖਿਆ ਕਿਉਂਕਿ ਮਾਹੌਲ ਇਸ ਵਾਰ ਪੰਜਾਬ ਦੀਆਂ ਚੋਣਾਂ ਦਾ ਬਹੁਤ ਦਿਲਚਸਪ ਸੀਗਾ ਲੋਕਾਂ ਦਾ ਇੰਟਰਸਟ ਸੀਗਾ ਹਰ ਇੱਕ ਦਾ ਇੰਟਰਸਟ ਸੀਗਾ ਕਿ ਇਸ ਵਾਰ ਅਸੀਂ ਕਿਹੜੀ ਸਰਕਾਰ ਲੈ ਕੇ ਆਉਣੀ ਹੈ ਕਿਹੜੀ ਸਰਕਾਰ ਆਏਗੀ ਹਾਲਾਂਕਿ ਇਹ ਇੰਟਰਸਟ ਹਰ ਕਿਸੇ ਦਾ ਬਣਿਆ ਹੋਇਆ ਸੀਗਾ ਜੇ ਪੰਜਾਬ ਤੋਂ ਇਲਾਵਾ 4 ਹੋਰ ਸਟੇਟਸ ਦੇ ਵਿੱਚ ਵੋਟਾਂ ਸੀ ਲੇਕਿਨ ਪੰਜਾਬ ਇੱਕ ਐਸਾ ਸੂਬਾ ਸੀਗਾ ਜਿਸ ਬਾਰੇ ਹਰ ਕੋਈ ਬੰਦਾ ਇਹ ਜਾਣਨਾ ਚਾਹੁੰਦਾ ਸੀ ਕਿ ਪੰਜਾਬ ਦੇ ਇਲੈਕਸ਼ਨ
ਜਿਹੇ ਹੋਣਗੇ। ਤੇ ਜੇ ਪੰਜਾਬ ਦੇ ਇਲੈਕਸ਼ਨ ਬੂਥਾਂ ਦੀ ਗੱਲ ਕਰ ਲਈਏ, ਪੰਜਾਬ ਦੇ ਇਲੈਕਸ਼ਨ ਬੂਥ ਜਦੋਂ ਅਸੀਂ ਸਾਰੇ ਸਾਰੇ ਘੁੰਮੇ, ਤੁਹਾਨੂੰ ਅਸੀਂ ਲਗਾਤਾਰ ਪੰਜਾਬ ਦੇ ਅਲੱਗ ਅਲੱਗ ਬੂਥ ਤੋਂ ਲਾਈਵ ਕਰਕੇ ਦਿਖਾਉਂਦੇ ਰਹੇ ਹਾਂ ਕਿ ਕਿਹੜੇ ਬੂਥ ਨੇ ਕਿਸ ਤਰੀਕੇ ਦੇ ਹਾਲਾਤ ਨੇ। ਜੇ ਬੂਥ ਦੀ ਗੱਲ ਕਰੀਏ ਤਾਂ ਇਲੈਕਸ਼ਨ ਕਮਿਸ਼ਨ ਨੇ ਹਰ ਇੱਕ ਬੂਥ ਨੂੰ ਬੜੇ ਵਧੀਆ ਤਰੀਕੇ ਨਾਲ ਸਜਾ ਕੇ, ਜਿੱਥੇ ਫੁੱਲਾਂ ਦੀ ਸਜਾਵਟ, ਚੁੰਨੀਆਂ ਦੀ ਸਜਾਵਟ, ਬਲੂਨਸ ਲੱਗੇ ਹੋਏ ਸੀ ਤਾਂ ਕਿ ਲੋਕ ਆਕਰਸ਼ਿਤ ਹੋਣ, ਲੋਕ ਆ ਕੇ ਲੋਕਾਂ ਦਾ ਮਨ ਬਣੇ ਵੋਟ ਪਾਉਣ ਦਾ ਇੱਕ ਵਧੀਆ ਤਰੀਕੇ ਨਾਲ। ਸੋ ਇਲੈਕਸ਼ਨ ਕਮਿਸ਼ਨ ਨੇ ਵੀ ਕਾਫੀ ਸਾਥ ਦਿੱਤਾ ਇਸ ਵਾਰ, ਅਤੇ ਅਲੱਗ ਅਲੱਗ ਸੜਕ ਦੇ ਚੁਰਾਹੇ 'ਤੇ ਤੁਸੀਂ ਦੇਖਿਆ ਕਿ ਬੋਰਡਸ ਲੱਗੇ ਹੋਏ ਨੇ ਕਿ ਵੋਟ ਪਾਓ, ਵੋਟ ਪਾਉਣੀ ਜ਼ਰੂਰੀ ਹੈ, ਹੈ ਨਾ। ਅਤੇ ਇਹ ਇਲੈਕਸ਼ਨ ਕਮਿਸ਼ਨ ਦੀ ਜੇ ਗੱਲ ਕਰੀਏ, ਸਖਤਾਈ ਦੀ ਗੱਲ ਕਰੀਏ, ਤਾਂ ਸਖਤਾਈ ਨੂੰ ਲੈ ਕੇ ਇਲੈਕਸ਼ਨ ਕਮਿਸ਼ਨ ਨੇ ਕਾਫੀ ਤਰੀਕੇ ਨਾਲ ਸਖਤਾਈ ਵੀ ਕੀਤੀ ਕਿ ਕਿਸੇ ਤਰੀਕੇ ਦੀ ਕੋਈ ਮੰਦਭਾਗੀ ਖਬਰ ਨਾ ਆਵੇ ਜਾਂ ਕਿਸੇ ਤਰੀਕੇ ਨਾਲ ਕਿਸੇ ਨੂੰ ਕੋਈ ਜ਼ਬਰਦਸਤੀ ਨਾ ਕੀਤੀ ਜਾਵੇ। ਹਾਲਾਂਕਿ ਹਰ ਇੱਕ ਹਲਕੇ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਡਿਸਟ੍ਰਿਕਟ ਲੈਵਲ ਦੇ ਵਿੱਚ ਗੱਡੀਆਂ ਅਤੇ ਕੈਮਰੇ ਲਾ ਕੇ ਘੁੰਮਦੇ ਗਏ ਕਿ ਕਿਸੇ ਤਰੀਕੇ ਨਾਲ ਕੋਈ ਵੀ ਕੋਈ ਗਲਤ ਕੰਮ ਨਾ ਹੋਵੇ ਇਸ ਇਲੈਕਸ਼ਨ ਨੂੰ ਲੈ ਕੇ। ਸੋ ਤੁਹਾਡਾ ਕੀ ਕਹਿਣਾ ਹੈ ਇਹ ਜਾਣਨਾ ਅਸੀਂ ਜ਼ਰੂਰ ਚਾਹਾਂਗੇ, ਕਿਉਂਕਿ ਕੁਝ ਹੀ ਘੰਟਿਆਂ ਦੇ ਵਿੱਚ ਸਾਡੇ ਕੋਲ ਫੈਸਲਾ ਆ ਜਾਏ, ਕਿਉਂਕਿ ਜਨਤਾ ਦਾ ਫੈਸਲਾ ਹੀ ਆਖਿਰਕਾਰ ਆਖਰੀ ਫੈਸਲਾ ਹੋਣਾ। ਸੋ ਈਵੀਐਮ ਮਸ਼ੀਨਾਂ ਦਾ ਫੈਸਲਾ ਸਾਡੇ ਕੋਲ ਕੁਝ ਸਮੇਂ ਦੇ ਵਿੱਚ ਆ ਜਾਏਗਾ। ਸੋ ਤੁਹਾਡਾ ਕੀ ਕਹਿਣਾ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਟੀਵੀ NRI ਤੁਹਾਡੇ ਤੱਕ ਇਹੋ ਜਿਹੇ ਇਨੀਸ਼ੀਏਟਿਵ ਲੈ ਕੇ ਆਉਂਦਾ ਰਹੇਗਾ। ਤਦ ਤੱਕ ਲਈ ਧੰਨਵਾਦ ਜੀ।